जी बिस्मिल्लाह रहमान रहीम। नाजरीन मैं तुहाडा अपना मिस्टर जेदी एक बार फिर तुहाडे कोल प्रोग्राम लैके छुपे रुस्तम और यह साडा प्रोग्राम यूट्यूब के उत्ते चल रहा है पंजाब टीवी से। साडा चैनल का नाम है पंजाब टीवी। मेरे इस प्रोग्राम का मकसद मेरे सोहने वतन मेरे पाकिस्तान के वो छुपे हुए रुस्तम वो सरमाया जिहड़ा किसी के अगे सामने नहीं आ सकिया, चाहे किस किस्म का भी उन्होंने शौक है, किस किस्म का शौक भी है, मैं वह इंटरव्यू लवागा वो इस शौक च क्यों वड़िया, अगर ये अगर अगे जाने की जगह है सी तो अगे क्यों नहीं बढ़ सकया, हालात उन्होंने कितों तिकर लाए, उन्होंने शौक कितों तिकर लाया कि आया कि फिर तुम मैं एक मिनट से दसोगे कि यह शौक वाकई ठीक सी या नहीं ठीक। तो आओ फिर मिलते हैं एक खूबसूरत बंदे नूं शौक दे नाल, एक छुपया रुस्तम फिर लग गया सानू, आ जाओ चलीए। लो जी रमजान अंसारी साहब मैं पहुँच गया, बंदे को खिच धू के बड़ी दूर मंजी डा के बैठा सी, मैं सीधा बदरा लवा जरा मर गया जी। अस्सलाम वालेकुम जी। वालेकुम सलाम जी, की हाल है जनाब? बेहतरीन शुक्र जी अल्लाह का। अच्छा पहले नाज़रीन नाल मुंह करके ना अपना नाम दसना तुसी। मेरा नाम है जी साजिद। साजिद, साजिद जी इन्हां दा नाम है। तो मैं साजिद साहब तुहानूं इह पुछांगा कि अपनी जिंदगी दे विच तुहानूं किहड़ी शै दा शौक होया है, तुसी बचपन तो लैके हुण तक तुसी सोचिया कि यार मैं यह अगर बन जावां ना तो कमाल मेरा नाम रोशन हो जाएगा, तो की ऐसा शौक तुसी पालिया? कबूतरां दा, कबूतरां दा शौक जिहड़े हर वक्त उत्ते ही वेखदे रहो थल्ले भावें ठेडा लग जावे। बस शौक है, तुसा शौक दा पुछा तुहानूं दस्सिया शौक दा। ते ए शौक तुहानूं कदों शुरू होया जी, किहदे वल वेख के होया? मैनूं बचपन दा होया अपने वालिद को, यानी कि तुहाडे वालिद साहब भी ऐसे शौक ने। सर तुहानूं पता है कि साड़ी इंडस्ट्री दे एक बहुत माया नाज सीनियर फनकार ने लैजेंड जिन्होंने कहा जाता यूसुफ खान साहब, उन्होंने बड़ा शौक से कबूतरी का, उन्होंने बड़े कबूतर रखे से, तो तुम अपने वालिद साहब तो शौक पाया, तो कितों तक तुम पहुँचे जी? यदि जी बाजिया बूजिया भी लाते हैं। आहो लेकिन बाजिया तो नहीं, उन्होंने दाना पानी उन्होंने अगर बीमार है तो सही कर, तो वो बस वो भी कर गए ने देखभाल, यानी कि बिल्कुल सही, यानी कि वह जो कभी होंगे ना कबूतर झोला पै गया धोन ही इंजन ही करता रहा कबूतर। हाँ सही कर गए ने, उन्होंने तुम सही कर लेंगे। हाँ तो ये तो कोई तरक्की नहीं हैगी, तुम ये शौक न क्यों पालिया? तरक्की है मतलब की एक तरक्की की, जंप मार के कबूतर फड़ लिया करोगे? नहीं ये जेडे बाजिया वाले आते ना इन्होंने आप बच्चे कटा के वह तैयार करके उन्होंने बेच दीते कीमत दे। अच्छा यानी कि इन्हों की कीमत होंगी काफ़ी? हाँ कि महंगा कबूतर होंगे? वैसे तो थोड़े सामने की गल सुना उसे खबर करोड़ों रुपए का कबूतर बिके। करोड़ों रुपए का? एक करोड़ों रुपए का कबूतर मसल के भावे रात में बिल्ली फड़ के लै जाए। हो बिल्ली की मर्जी होंगे नसीब नहीं, मैनू ना कोई समझ नहीं ते शौक देखना होंगे जी, कोई अलहदा कोई पढ़िया लिखा बंदा तो कोई डिग्री होंगी, कबूतर की कोई डिग्री कोई नहीं, मसलन कि ये की तरक्की होने का की चांस है, तरक्की की ये उस तरह होंगी है? इन्दे विच कम से कम इलाके ना साडा मुल्तान दा जिंदे विच अगर 10 लाख घर हो सी ना उन्दे विच कम से कम 2 लाख घर दे विच कबूतर हो सन। ये तो 2 लाख घर च कबूतर होणगे। हाँ ते तुहाडे सामने दी गल अगर तुसी सामने आ वंजो तुसी दवाखाना खोल गए नो तुहाडे कोल सारयां ने आउणा, उहनूं पता यार झोले वाला कबूतर सही कर गिंदा, अगर कोई बेई बीमारी ये बंदा सही कर गिंदा, इहदे कोल दवा इलाज है पी आ, तां उहनां ने शुकीन ने तामणे उहनां दा भावें 100 रुपए का कबूतर होसी ना उहनां नूं अगर प्यार है ना उहनां 5000 तां खर्च कर लैणे उह कबूतर दे उत्ते। तुहाडे कोल इस टाइम मौजूदा किन्ने कु कबूतर ने? इहदा मौजूदा तकरीबन मेरे कोल 100-150 ही टाइम वी है। 100-150 नाजरीन इन्हों के कोल कबूतर है, तो उन्हों की देखभाल का खर्चा खुर्चा वो किस तरह तुम अफोर्ड कर दे? बस मंजा उन्होंने दुध बेच के, यानी कि तुहाडियां मंजा भी आया ने? किन्नियां मंजा ने? 3। लो जी लोग मंजा रखते हैं कि साढ़े पुत्र पल के जवान होन, फौज भर्ती होन, भलवान बनन, इन्होंने सिर्फ मंजा रखिया ने कबूतर पालन वास्ते, लगे कबूतर वास्ते दुध तो अवेलेबल नहीं होंगे ना, तो इन्होंने मंजा रखिया ने कबूतर पालन वास्ते। अच्छा तो तुहाडे को किन्ना क महंगा कबूतर है इस टाइम मौजूदा, जो तुहाडे को 100-150 कबूतर है इन टाइम? 5000 तक है। ओह नो, 5000 तक। उस तो अलावा तुसी की काम करते हो? उस तो अलावा बस ये मंजा दा बकरियां दा। अच्छा तुहानू एक किवें पता लग जांदा कि वह जरा कबूतर उपर जा रहा है वो मेरा है या फलानी क्वालिटी का, किस तरह पता लगता है? यह पता होंगे क्योंकि पछाण इतनी आवेदी उन्होंने कबूतर रह के, जेडे कोई काम को आना
ਅਗਰ ਉੱਤੇ ਹਜ਼ਾਰ ਖੜੋਤਾ ਹੋਵੇ ਨਾ, ਅਗਰ ਮੇਰਾ ਕਬੂਤਰ ਨੂੰ ਹਜ਼ਾਰ ਦੇ ਵਿੱਚ ਖੜੋਤਾ ਸੀ, ਮੈਂ ਤੈਨੂੰ ਤੱਲੂ ਖਾੜ ਕੇ ਦੇ ਸਾਂ ਵੀ ਉਹ ਮੇਰਾ ਕਬੂਤਰ ਖੜੋਤਾ ਹੈ। ਜੇ ਯਕੀਨ ਨਹੀਂ ਤਾਂ ਮੇਰੇ ਥੋੜ੍ਹੇ ਦੇਰ ਬਾਅਦ ਜੁਮੇ ਨਮਾਜ਼ ਤੋਂ ਬਾਅਦ ਕਬੂਤਰਾਂ ਦਾ ਟਾਈਮ ਹੁੰਦਾ ਅਤੇ ਬਸ ਉਡਾ ਦੇ ਨੇ ਤੱਕ ਮੈਂ ਦੱਸਾ ਦੇ ਸਾਂ। ਅਗਰ ਉਹ ਮੇਰੇ ਘਰ ਆ ਲਵੇ ਤਾਂ ਬਸ ਵੱਲ ਠੀਕ ਹੈ। ਅਤੇ ਜੇ ਉੱਤੇ ਕਬੂਤਰ ਉੱਡਦੇ ਹੋ ਤੁਸੀਂ ਇਸ਼ਾਰਾ ਕਰਦੇ ਹੋ ਜਾਂ ਕੁਛ ਉਹਨੂੰ ਐਸੀ ਕੋਟ ਵਲਡਰ ਆਪਣਾ ਰੱਖਿਆ ਹੋਇਆ, ਉਹ ਫਿਰ ਕਬੂਤਰ ਵਾਪਸ ਆ ਜਾਂਦਾ? ਹਾਂ, ਉਹ ਆਵਾਜ਼ ਤਾਂ ਲੱਗ ਪੈਂਦਾ ਕਿ ਪਤਾ ਆਉਂਦਾ ਮੇਰਾ ਮਾਲਕ ਮੈਂ ਗੁੱਸਾ ਲੈਂਦਾ ਵੀ ਇਹ। ਜਿਹੜੇ ਨਾਜ਼ਰੀਨ ਤੁਸੀਂ ਵੇਖ ਲਓ ਕਿ ਅਸ਼ਰਫੁਲ ਮਖਲੂਕਾਤ ਅੱਲਾ ਤਬਾਰਕ ਤਾਲਾ ਦੀ ਏਡੀ ਖੂਬਸੂਰਤ ਮਖਲੂਕ ਇਨਸਾਨ ਜਿਹਨੂੰ ਇਹ ਸ਼ਰਫ ਹਾਸਿਲ ਹੈ ਕਿ ਉਹ ਹਰ ਚੀਜ਼ 'ਤੇ ਕਾਬੂ ਕਰ ਸਕਦਾ ਹੈ ਕਿ ਇੱਕ ਬੇਜ਼ਬਾਨ ਜਾਨਵਰ ਤਕਰੀਬਨ 10 ਇੰਚ ਉਹਦਾ ਕੱਦ ਹੋਏਗਾ, ਜ਼ਿਆਦਾ ਤੋਂ ਜ਼ਿਆਦਾ ਲੰਬਾਈ ਉਹਦੀ ਪੂੰਛਲ ਪਾ ਕੇ ਚੁੰਝ ਤੋਂ ਲੈ ਕੇ, ਅਤੇ ਮਸਲੇ ਕਿ ਉਹਨੂੰ ਫੜ ਲਓ ਅਤੇ ਇੰਝ ਘੁੱਟਿਆ ਜਾਂਦਾ ਹੱਥ ਦੇ ਵਿੱਚ, ਅਤੇ ਉਹਨੂੰ ਵੀ ਇਹ ਸੀਟੀ 'ਤੇ ਲੱਗੇ ਨੇ ਕਿ ਜਿੱਥੇ ਵੀ ਜਾਏਗਾ ਇਸ਼ਾਰਾ ਕਰੇਗਾ ਅਤੇ ਉਹ ਵਾਪਸ ਇਹਨਾਂ ਦੇ ਕੋਲ ਆ ਜਾਏਗਾ। ਅਤੇ ਇਹਨਾਂ ਦੀ ਖੁਰਾਕ ਦਾ ਤਾਂ ਕਾਫੀ ਖਿਆਲ ਰੱਖਦੇ ਹੋਵੋਗੇ? ਹਾਂ, ਖੁਰਾਕ ਨੇ ਬਦਾਮ, ਇਹਦੇ ਨਾਲ ਨਾਲ ਬਹਿ ਵੀ ਢੇਰ ਚੀਜ਼ਾਂ ਆਉਂਦੀਆਂ ਜਿਹੜੀਆਂ ਇਹਨਾਂ ਨੂੰ ਹੱਥ ਮੁਸਲਸਲ ਲਿੱਤੀ ਰੱਖਦੇ ਆ। ਗੋਟਾ ਤਾਂ ਆਪ ਨਹੀਂ ਪੀਂਦੇ, ਲੇਕਿਨ ਸ਼ੌਂਕ ਦੇ ਸਿਰ 'ਤੇ ਉਹਨਾਂ ਨੂੰ ਘੋਟ ਕੇ ਦੁਪਾ ਰਹੇ ਪਿਲੇ ਨੇ। ਗੋਟਾ ਜਿਹਦੇ 'ਚ ਖਸਖਾਸ ਬਦਾਮ ਵਗੈਰਾ ਹੁੰਦੇ? ਸਿਰਫ ਬਦਾਮ ਹੁੰਦੇ। ਅੱਛਾ, ਬਦਾਮ ਦੁੱਧ ਦੇ ਵਿੱਚ ਘੋਟ ਕੇ ਅਤੇ ਉਹ ਖਸਾ ਕੇ ਰੱਖ ਦਿੱਤੇ? ਹਾਂਜੀ। ਅਤੇ ਵਾਲਾਂ ਨੂੰ ਘੋਟ ਕੇ ਦਾਣੇ ਵਿੱਚ ਮਿਕਸ ਕਰਕੇ ਦੇ ਦੇਣੇ। ਉਵੇਂ ਵੈਸੇ ਵੀ ਬਈ ਗਰਮੀ ਹੈ, ਗੋਟਾ ਬਣਾ ਕੇ ਉਹਨਾਂ ਕੋਈ ਜਿਵੇਂ ਆਮ ਰੋਟੀ ਨੇ ਪੀਂਦੇ ਨੇ ਬੰਦੇ। ਅੱਛਾ, ਇੱਕ ਤਾਂ ਹੁੰਦਾ ਨਾ ਯਾਰ ਕਿ ਮੈਂ ਵੱਡਾ ਹੋ ਕੇ ਇੰਝ ਕਰਾਂਗਾ, ਅਗਰ ਤੁਸੀਂ ਇਹਦੇ 'ਚ ਹੋਰ ਅੱਗੇ ਪਾਪੂਲਰ ਹੋ ਕੇ ਤਾਂ ਇਹ ਕੀ ਤਰੱਕੀ ਚਾਹੁੰਦੇ ਹੋ ਤੁਸੀਂ ਵੀ ਅਗਰ ਮੇਰੇ ਨਾਲ ਇੰਝ ਹੋ ਜਾਏਗਾ ਤਾਂ ਮੈਂ ਕਬੂਤਰ ਇੰਝ ਕਰ ਦਾਂਗਾ, ਇਹ ਕਿਸ ਤਰ੍ਹਾਂ ਹੋਏਗਾ? ਗੱਲ ਇਹਨਾਂ ਤੁਸੀਂ ਗੱਲ ਕੀਤੀ ਹੈ ਨਾ, ਹੁਣ ਵਿੱਚ ਮੇਨ ਬੱਚੇ ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ, ਉਹ ਪੜ੍ਹਦੇ ਲਿਖਦੇ ਪੈਣ, ਉਹਨਾਂ ਦਾ ਖਰਚਾ ਕਰਨਾ, ਆਪਣਾ ਸ਼ੌਂਕ ਵੀ ਪੂਰਾ ਕਰਨਾ, ਲੇਕਿਨ ਘਰ ਦੀ ਜ਼ਿੰਮੇਵਾਰੀ। ਅਗਰ ਕੁਝ ਜ਼ਿਆਦਾ ਹੋ ਵੰਜੇ ਤਾਂ ਮੈਂ ਇੱਕ ਫਾਰਮ ਬਣਾ ਕੇ ਨਾ ਦਵਾਖਾਨਾ ਖੋਲ੍ਹ ਕੇ ਨਾ ਜਿੱਥੇ ਨਾਲ ਨਾਲ ਦੇ ਛੋਟੇ ਛੋਟੇ ਜਿਹਨਾਂ ਦੇ ਕਬੂਤਰਾਂ ਵਾਲੇ ਨਾਮ ਹਨ ਉਹ ਉੱਥੇ ਦੇਵੇ, ਨਾ ਕਰਦੇ ਤਾਂ ਬਿਮਾਰ ਹੈ ਕੋਈ ਸਹੀ ਕਰਕੇ ਦੇਵਾਂ, ਯਾਨੀ ਕਿ ਇਹਨਾਂ ਦੀ ਹਿਫਾਜ਼ਤ ਕੀਤੀ ਰੱਖਾਂ। ਯਾਨੀ ਕਿ ਤੁਸੀਂ ਇਹ ਨਾਜ਼ਰੀਨ ਚਾਹੁੰਦੇ ਨੇ ਕਿ ਮੇਰੇ ਕੋਲ ਕਬੂਤਰਾਂ ਦੇ ਜਿੰਨੇ ਵੀ ਮਾਲੂਮਾਤ ਨੇ, ਜਿਸ ਤਰ੍ਹਾਂ ਹਕੀਮ ਡਾਕਟਰ ਬਣ ਜਾਂਦੇ ਨੇ, ਇਹ ਸਮਝ ਲਓ ਕਿ ਚਾਹੁੰਦੇ ਨੇ ਕਿ ਮੈਂ ਕਬੂਤਰਾਂ ਦਾ ਡਾਕਟਰ ਜਾਂ ਹਕੀਮ ਬਣ ਜਾਵਾਂ, ਤਾਂ ਕਿ ਅਗਰ ਕੋਈ ਕਬੂਤਰ ਬਿਮਾਰ ਹੋ ਜਾਵੇ ਤਾਂ ਮੈਂ ਉਹਦਾ ਇਲਾਜ ਕਰ ਸਕਾਂ। ਅਤੇ ਆਪਣੀ ਸ਼ਾਦੀ ਹੋਈ ਜੀ? ਜੀ ਹਾਂ। ਕਿੰਨੇ ਬੱਚੇ? 4। ਉਹਨਾਂ 'ਚੋਂ ਕਿਸੇ ਨੂੰ ਸ਼ੌਕ ਤਾਂ ਨਹੀਂ? ਨਹੀਂ, ਇੱਕ ਨੂੰ ਹੈ। ਦੱਸੋ ਜੀ, ਇਹ ਤੁਸੀਂ ਲੜੀ ਰੱਖਣੀ ਪਹਿਲੇ ਪਿਓ ਤੋਂ ਤੁਹਾਨੂੰ ਪਿਆ, ਤੁਸੀਂ ਅੱਗੋਂ ਅੱਗੋਂ ਸ਼ੁਰੂ ਹੋ ਗਏ, ਤੁਸੀਂ ਇਹ ਸ਼ੌਕ ਖਤਮ ਕਿਉਂ ਨਹੀਂ ਕਰਦੇ? ਖਾਨਦਾਨੀ ਸ਼ੌਕ ਕਿਸ ਤਰ੍ਹਾਂ ਖਤਮ ਹੋਇਆ ਜਾ ਸਕਦਾ? ਅੱਛਾ, ਨਾ ਜੀ, ਮੈਨੂੰ ਨਹੀਂ ਅੱਜ ਤੀਕਰ ਇਸ ਸ਼ੌਕ ਦੀ ਸਮਝ ਆਈ। ਯਕੀਨ ਕਰੋ ਕਿ ਮੈਂ ਅਕਸਰ ਲੋਕ ਵੇਖੇ ਨੇ, ਉਹਨਾਂ ਨੇ ਅਗਰ ਸਾਈਕਲ 'ਤੇ ਵੀ ਬੈਠੇ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਮੇਰਾ ਕਬੂਤਰ ਉੱਡ ਰਿਹਾ, ਇੱਡੀ ਨਜ਼ਰ ਤੇਜ਼। ਹਾਲਾਂਕਿ ਸਾਡੀ ਨਜ਼ਰ ਵੀਕ ਹੋ ਜਾਂਦੀ, ਇਹਨਾਂ ਦੀ ਵੀਕ ਨਹੀਂ ਹੈ, ਇਸ ਰਾਤ ਨੂੰ ਇਹਨਾਂ ਨੂੰ ਕੁਛ ਨਜ਼ਰ ਨਹੀਂ ਆਏਗਾ, ਲੇਕਿਨ ਇਹਨਾਂ ਨੂੰ ਆਪਣਾ ਕਬੂਤਰ ਜ਼ਰੂਰ ਨਜ਼ਰ ਆਏਗਾ। ਅੱਗੇ ਤੁਸੀਂ ਕੀ ਚਾਹੁੰਦੇ ਕਿ ਤੁਹਾਡੀਆਂ ਬਾਜ਼ੀਆਂ ਵੱਡੀਆਂ ਵੱਡੀਆਂ ਕਿਸੇ ਨਾਲ ਲਾਉਣਾ ਚਾਹੁੰਦੇ, ਲਾਹੌਰ ਵਾਲੇ ਕਬੂਤਰਾਂ ਨਾਲ ਜਾਂ ਫੈਸਲਾਬਾਦ ਵਾਲੇ ਨਾਲ, ਇਹ ਸ਼ੌਕ ਹੈ ਤੁਹਾਨੂੰ? ਨਹੀਂ ਨਹੀਂ, ਇਹ ਸ਼ੌਕ ਕੋਈ ਨਹੀਂ ਬਾਜ਼ੀਆਂ ਲਾਉਣ ਦਾ। ਸਾਡਾ ਸ਼ੌਕ ਇਹ ਕਿ ਬਾਜ਼ੀਆਂ ਵਾਲੇ ਕਬੂਤਰ ਬਣਾ ਕੇ ਅੱਗਾਂ ਦੇਊਂ, ਜਿਨ੍ਹਾਂ ਦੀ ਹਸਤੀ ਕਟੇਂਦੀ ਉਹ ਬਾਜ਼ੀਆਂ ਲਾਵੇ। ਯਾਨੀ ਕਿ ਤੁਸੀਂ ਅੱਗੇ ਵੇਚਣਾ ਚਾਹੁੰਦੇ ਉਹਨਾਂ ਨੂੰ? ਬਸ ਸਾਡਾ ਜਿਹੜਾ ਸ਼ੌਂਕ ਹੈ ਜ਼ਿਆਦਾ ਹੱਦ ਤੱਕ ਇਤਨਾ ਰਹਿੰਦਾ। ਨਹੀਂ, ਇੱਕ ਮਿਸਾਲ ਆ, ਤੁਸੀਂ ਜੇ ਕੋਈ ਬੰਦਾ ਕਿਸੇ ਨੂੰ ਕਬੂਤਰ 20,000 ਦਾ ਜਾਂ 50,000 ਦਾ ਵੇਚਦੇ ਹੋ ਪਾਲ ਕੇ, ਅਤੇ ਉਹ ਜਦੋਂ ਉਹਦੇ ਕੋਲ ਚੱਲੇਗਾ ਉੱਤੇ ਉੱਡੇਗਾ, ਤੁਸੀਂ ਸੀਟੀ ਮਾਰੋ ਤੁਹਾਡੇ ਵੱਲ ਆ ਜਾਏਗਾ, ਫਿਰ ਕੀ ਫਾਇਦਾ? ਘਰੋਂ ਤਾਂ ਨੇੜੇ ਨਹੀਂ ਆਉਂਦਾ, ਜਾਂ ਤਾਂ ਵੱਲ ਮੌਕੀ ਪੈਂਦੀ ਸਾਡੀ, ਬਈ ਅਗਰ ਨਾਲ ਦੇਣੇ ਨਾ ਹਮ ਸਹਾਇਕ ਹੋ ਉਹਨਾਂ ਨਾਲ ਪਹਿਲੇ ਮੁੱਕ ਦੀਏ, ਅਗਰ ਤੇਰੇ ਘਰ ਆਇਆ ਤਾਂ ਤੂੰ ਮੈਨੂੰ ਵਾਪਸ ਕਰ ਦੇ ਸੀ। ਯਾਨੀ ਕਿ ਸੌਦੇ ਤੋਂ ਪਹਿਲੇ ਤੁਸੀਂ ਉਹਦੇ ਨਾਲ ਮੁੱਕਣੀ ਹੈ ਕਿ ਅਗਰ ਕਬੂਤਰ ਵਾਪਸ ਮੇਰੇ ਘਰ ਆਏਗਾ ਤਾਂ ਮੈਂ ਉਹਨੂੰ ਵਾਪਸ ਕਰਨਾ ਵਾਪਸ ਕਰ ਦਿਆਂ? ਹਾਂ, ਨਹੀਂ, ਇਹ ਤਾਂ ਉਹਦਾ ਬਣਦਾ ਜੀ। ਅਗਰ ਦੂਰ ਦਾ ਬੰਦਾ ਹੈ, ਕਿਉਂਕਿ ਦੇ ਕੇ ਆਉਂਦੇ ਦੂਰ ਦੂਰ ਗਿਣ ਕੇ ਪੈਂਦੇ ਨੇ ਮੁਲਤਾਨ ਗੋਦੜੀ ਕਬੂਤਰਾਂ ਵਾਲੇ, ਉੱਥੇ ਦੇ ਕੇ ਆਉਂਦੇ, ਉਹ ਅਗਰ ਵਾਪਸ ਮੋੜ ਆਉਂਦੇ ਨੇ ਤਾਂ ਸਵਾਲ ਵਾਪਸ ਨਹੀਂ ਦਿੰਦੇ। ਅੱਛਾ, ਤੁਸੀਂ ਜਿਹੜੇ ਬੱਚੇ ਤੁਹਾਡੇ ਪੜ੍ਹ ਰਹੇ ਨੇ ਨਾ, ਅਤੇ ਉਹਨਾਂ ਦੇ ਵਿੱਚੋਂ ਕਿਸ ਬੱਚੇ ਨੂੰ ਕੋਈ ਇਹ ਸ਼ੌਕ ਦੇ ਵਿੱਚ ਹੈ ਵੀ ਤੁਹਾਨੂੰ ਤੁਸੀਂ ਉਹਦੀ ਸਪੋਰਟ ਕਰੋਗੇ? ਬਿਲਕੁਲ, ਕਿਉਂਕਿ ਮੈਂ ਆਪਣਾ ਮੇਰੇ ਨਾਲ ਅਸਾਂ ਖੁਦ ਕੁਝ ਨਹੀਂ ਮੰਗਾਇਆ, ਕਿਉਂਕਿ ਉਹ ਵੀ ਰੋਜ਼ੀ ਦੇਂਦੇ ਨੇ, ਨਾਲੇ ਜਾਨਵਰ ਵੀ ਉਹ ਇਹ ਕਾਰੋਬਾਰ ਸਮਝ ਗਏ ਨੇ, ਇਹ ਕਾਰੋਬਾਰ ਹੈ ਜਿਹੜਾ ਅਸਾਂ ਕਰੇ ਨੇ, ਇਹਦੇ ਵਿੱਚ ਕੋਈ ਮਸਲਾ ਹੀ ਕੋਈ ਨਹੀਂ। ਅਗਰ ਇਹ ਬੱਚਾ ਇੱਕ ਅਗਰ ਰੱਖੇਂਦਾ ਤਾਂ ਉਹ ਰੱਖੇ, ਲੇਕਿਨ ਉਹ ਰੱਖੇਂਦਾ ਉਹ ਦੇਖਭਾਲ ਉਹ ਹੀ ਕਰੇਂਦੇ ਤੇ ਇਹ ਕੋਈ 4-5 ਸਾਲ ਹਾਲੇ। ਯਾਨੀ ਕਿ ਤੁਹਾਨੂੰ ਆਪਣੇ ਕਬੂਤਰ ਅਤੇ ਆਪਣੇ ਬੱਚੇ ਘਰ ਬਾਰ ਦਾ ਖਰਚਾ ਜਿਹੜਾ ਉਹ ਬਿਲਕੁਲ ਠੀਕ ਹੈ, ਉਹਦੇ ਲਈ ਤੁਸੀਂ ਤੰਗੀ ਤਾਂ ਨਹੀਂ ਮਹਿਸੂਸ ਕਰਦੇ? ਦੇਖ, ਕਿੰਨੋ ਹਾਲਾਤ ਐਸੇ ਨੇ, ਤੰਗੀ ਤਾਂ ਮਹਿਸੂਸ ਹੁੰਦੀ ਹੈ, ਲੇਕਿਨ ਵੱਲ ਵੀ ਦੂਰ ਦੇ ਕਰਕੇ ਹਰ ਪਾਸੇ ਪੂਰੀ ਕਰਨੀ ਪਾਉਂਦੀ ਹੈ, ਹਰ ਪਾਸੇ ਪੂਰੀ ਕਰੇ ਨੇ। ਹੁਣ ਜਿਸ ਤਰ੍ਹਾਂ ਲਾਕਡਾਊਨ ਦੇ ਵਿੱਚ ਆਵਾਮ ਭੁੱਖੀ ਮਰੀ ਹੈ ਅਤੇ ਕਬੂਤਰਾਂ ਨੂੰ ਦਾਣਾ ਤੁਸੀਂ ਦਿੰਦੇ ਰਹੇ ਹੋ ਟਾਈਮ 'ਚ? ਹਾਂ ਬਿਲਕੁਲ। ਉਹ ਕਿੱਥੋਂ ਆਉਂਦਾ ਰਿਹਾ? ਕਿਉਂਕਿ ਉਹ ਵੀ ਕੋਈ ਸਿਆਸਤਦਾਨ ਤੁਹਾਨੂੰ ਦਿੰਦਾ ਰਿਹਾ ਯਾਰ ਕਬੂਤਰਾਂ ਵਾਸਤੇ ਲੈ ਜਾ? ਸਿਆਸਤਦਾਨ ਕਹਿਣ ਨੂੰ ਕੁਝ ਨਹੀਂ ਦੇ ਸਕਦੇ, ਠੀਕ ਹੈ ਨਾ, ਅੱਲਾਹ ਤਾਲਾ ਉਹ ਦਿੰਦਾ। ਤੁਸਾਂ ਕਬੂਤਰਾਂ ਦੇ ਨਾਲ ਕੋਈ ਹੋਰ
ਵੱਡੇ ਜਾਨਵਰ ਨਾਲ ਦੇ ਨਾਲ ਕੁੱਤਾ ਵੀ ਘਰ ਦੇ ਵਿੱਚ ਵੀ ਆ ਆਹ ਵੀ ਉਹ ਸਾਰਿਆਂ ਕੁੜੀਆਂ ਦਾ ਰਹਿ ਗਏ ਕੋਈ ਤੰਗੀ ਮਹਿਸੂਸ ਨਹੀਂ ਕੀਤੀ ਅਸਾਂ ਸਾਨੂੰ ਕੈਸ਼ ਸਭ ਕੁਝ ਪਤਾ ਹੀ ਕੋਈ ਨਹੀਂ ਲਾਕਡਾਊਨ ਥੀਏ ਨਹੀਂ ਥੀ ਆ ਕੀ ਹੋਇਆ ਕੀ ਨਹੀਂ ਹੋਇਆ ਸਭ ਕੁਝ ਨਹੀਂ ਪਤਾ ਤੁਸੀਂ ਇੱਥੇ ਆਪਣੀ ਮਜ਼ਦੂਰੀ ਕਰਦੇ ਹੋ ਵੈਸੇ ਇਹਨਾਂ ਤੋਂ ਹਟ ਕੇ ਤੁਸੀਂ ਕੀ ਕਰਦੇ ਹੋ ਕੋਈ ਕਾਰੋਬਾਰ ਉਹ ਦੁੱਧ ਦਾ ਕਾਰੋਬਾਰ ਯਾਨੀ ਕਿ ਦੁੱਧ 'ਚ ਉਹ ਜਿਹੜੀਆਂ ਮੱਝਾਂ ਤੁਸੀਂ ਰੱਖੀਆਂ ਨੇ ਉਹਨਾਂ ਦੀ ਉਹਨਾਂ ਨੂੰ ਚਾਰਾ ਦੁੱਧ ਵੇਚਾ ਆਪਣੇ ਯਾਨੀ ਕਿ ਆਪਣੇ ਬੱਚਿਆਂ ਦਾ ਖਰਚਾ ਵੀ ਰੱਖਾ ਆਪਣਾ ਵੀ ਰੱਖਾ ਆਪਣਾ ਸ਼ੌਂਕ ਵੀ ਪੂਰਾ ਕੀਤਾ ਹਰ ਪਾਸੇ ਪੂਰਾ ਰਿਹਾ ਜੀ ਨਾਜ਼ਰੀਨ ਅੱਜ ਦੇ ਪ੍ਰੋਗਰਾਮ 'ਚ ਤੁਸੀਂ ਵੇਖਿਆ ਕਿ ਇਹ ਸਾਡਾ ਇੱਕ ਦੋਸਤ ਹੈ ਇਹ ਵੀ ਛੁਪਿਆ ਰੁਸਤਮ ਹੈ ਕਿ ਜਿਹਨੂੰ ਸਿਰਫ ਕਬੂਤਰ ਪਾਲਣ ਦਾ ਅਤੇ ਕਬੂਤਰਾਂ ਦੇ ਨਾਲ ਰਹਿਣ ਦਾ ਸ਼ੌਕ ਹੈ ਇਹਨੂੰ ਜਿਸ ਤਰ੍ਹਾਂ ਆਪਣੀ ਔਲਾਦ ਜ਼ਿਆਦਾ ਪਿਆਰੀ ਹੈ ਇਸੇ ਤਰ੍ਹਾਂ ਉਹਨਾਂ ਨੂੰ ਕਬੂਤਰ ਵੀ ਪਿਆਰੇ ਨੇ ਔਰ ਉਹ ਕਹਿੰਦਾ ਜੀ ਕਿ ਮੈਂ ਆਪਣੀਆਂ ਮੱਝਾਂ ਰੱਖੀਆਂ ਨੇ ਜਿਹਦੇ ਨਾਲ ਮੇਰਾ ਬੱਚਿਆਂ ਦਾ ਵੀ ਖਰਚਾ ਚੱਲ ਰਿਹਾ ਅਤੇ ਮੈਂ ਕਬੂਤਰ ਵੀ ਪਾਲ ਰਿਹਾ ਔਰ ਕੋਈ ਅੱਗੇ ਜਾਣ ਦਾ ਐਡਾ ਸ਼ੌਕ ਨਹੀਂ ਕਿ ਮੈਂ ਕੁਛ ਹੋਰ ਬਣਨਾ ਉਹ ਕਹਿੰਦਾ ਜੀ ਸਿਰਫ ਕਬੂਤਰਾਂ ਦੀ ਵਜ੍ਹਾ ਦੇ ਨਾਲ ਮੈਂ ਕਬੂਤਰਾਂ ਦਾ ਹਕੀਮ ਬਣਨਾ ਚਾਹੁੰਦਾ ਜਿਸ ਤਰ੍ਹਾਂ ਮੱਝਾਂ ਗਾਵਾਂ ਦੇ ਹਕੀਮ ਹੁੰਦੇ ਨੇ ਇਸ ਤਰ੍ਹਾਂ ਅਤੇ ਮੈਨੂੰ ਬੜੀ ਖੁਸ਼ੀ ਹੋਈ ਜਨਾਬ ਇੱਕ ਵਾਰੀ ਫਿਰ ਨਾਂ ਦੱਸਣਾ ਆਪਣਾ ਮੁਹੰਮਦ ਸਾਜਿਦ ਜੀ ਸਾਜਿਦ ਭਾਈ ਵਾਸਤੇ ਦੁਆ ਕਰਨਾ ਜੀ ਅੱਲਾਹ ਤਾਲਾ ਇਹਨਾਂ ਨੂੰ ਕਾਮਯਾਬੀ ਦੇਵੇ ਔਰ ਜਿਹੜੀਆਂ ਵੀ ਇਹਨਾਂ ਦੀਆਂ ਮਜਬੂਰੀਆਂ ਨੇ ਉਹ ਪਰਵਰਦਿਗਾਰ ਉਹਨਾਂ ਨੂੰ ਅੱਲਾਹ ਤਾਲਾ ਪੂਰਾ ਕਰੇ ਅਤੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਰੁਕਾਵਟ ਨਾ ਆਵੇ ਮੇਰੀ ਇਹਨਾਂ ਦੀ ਔਲਾਦ ਵਾਸਤੇ ਮੇਰੀ ਦੁਆ ਹੈ ਕਿ ਅੱਲਾਹ ਤਾਲਾ ਇਹਨਾਂ ਦੀ ਔਲਾਦ ਨੂੰ ਹਮੇਸ਼ਾ ਖੁਸ਼ ਰੱਖੇ ਇਹਨਾਂ ਦਾ ਜਿਹੜਾ ਵੀ ਸ਼ੌਕ ਹੈ ਜੋ ਵੀ ਇਹ ਚਾਹ ਰਹੇ ਨੇ ਉਹ ਪਰਵਰਦਿਗਾਰ ਪੂਰਾ ਕਰੇ ਅਤੇ ਮੇਰੇ ਅੱਜ ਦੇ ਪ੍ਰੋਗਰਾਮ ਸੀ ਜੀ ਮਹਿਮਾਨ ਸੀ ਸਾਜਿਦ ਸਾਹਿਬ ਕਬੂਤਰਬਾਜ਼ ਅਤੇ ਇਨਸ਼ਾਅੱਲਾ ਤਾਲਾ ਨਾਜ਼ਰੀਨ ਮੈਂ ਫਿਰ ਇਨਸ਼ਾਅੱਲਾ ਤਾਲਾ ਨਵੇਂ ਮਹਿਮਾਨ ਯਾਨੀ ਕਿ ਨਵੇਂ ਛੁਪੇ ਰੁਸਤਮ ਨੂੰ ਤੁਹਾਡੇ ਸਾਹਮਣੇ ਪੇਸ਼ ਕਰਾਂਗਾ ਥੋੜ੍ਹੇ ਦਿਨਾਂ ਦੇ ਵਿੱਚ ਹੀ ਇਨਸ਼ਾਅੱਲਾ ਤਾਲਾ ਅਤੇ ਮੇਰੀ ਫਿਰ ਅੱਗੇ ਤੁਹਾਡੇ ਅੱਗੇ ਰਿਕੁਐਸਟ ਕਿ ਸਾਜਿਦ ਭਾਈ ਦੇ ਕਮਿਟਸ ਵੀ ਤੁਸੀਂ ਮੈਨੂੰ ਕਰਨੇ ਨੇ ਕਿ ਆਇਆ ਕਿ ਉਹਨਾਂ ਨੂੰ ਸ਼ੌਕ ਰੱਖਣਾ ਚਾਹੀਦਾ ਅੱਛਾ ਹੈ ਜਾਂ ਬੁਰਾ ਹੈ ਅਤੇ ਮੈਂ ਇੰਤਜ਼ਾਰ ਕਰਾਂਗਾ ਅਤੇ ਚੈਨਲ ਮੇਰਾ ਸਬਸਕ੍ਰਾਈਬ ਵੀ ਤੁਸੀਂ ਕਰਨਾ ਅਤੇ ਜਿਹੜੀ ਘੈਂਟੀ ਉਹਨੂੰ ਉਂਗਲ ਵੀ ਲਾਉਣੀ ਹੈ ਤਾਂ ਕਿ ਉਹ ਟਿੰਨ ਕਰੇਗੀ ਨਾ ਅਤੇ ਫਿਰ ਸਾਡੇ ਤੀਕਰ ਪਹੁੰਚ ਜਾਏਗਾ ਸਾਰਾ ਕੁਝ ਫਿਰ ਜੋ ਸਾਡੀ ਚੀਜ਼ ਹੋਏਗੀ ਤੁਹਾਡੇ ਤੀਕਰ ਆਸਾਨੀ ਪਹੁੰਚ ਜਾਏਗੀ ਅਤੇ ਮੈਨੂੰ ਛੁਪੇ ਰੁਸਤਮ ਦੇ ਪ੍ਰੋਗਰਾਮ ਦੇ ਬਾਰੇ ਤੁਹਾਡੇ ਕਮੈਂਟਸ ਚਾਹੀਦੇ ਨੇ ਤੁਹਾਡੇ ਮਸ਼ਵਰੇ ਚਾਹੀਦੇ ਨੇ ਅਤੇ ਮੈਂ ਇੰਤਜ਼ਾਰ ਕਰਾਂਗਾ ਅਤੇ ਹੁਣ ਇਸ ਮਿਸਟਰ ਜੇਦੀ ਨੂੰ ਇਜਾਜ਼ਤ ਦਿਓ ਟਾਈਮ ਤਾਂ ਕਾਫੀ ਹੋ ਗਿਆ ਅਤੇ ਫਿਰ ਮੈਂ ਤੁਹਾਡੇ ਵਾਸਤੇ ਅਗਲਾ ਬੰਦਾ ਵੀ ਲੱਭਣਾ ਹੈ ਛੁਪਿਆ ਰੁਸਤਮ ਵੀ ਅਤੇ ਮੇਰੇ ਵਾਸਤੇ ਵੀ ਦੁਆ ਕਰਨਾ ਮੇਰੇ ਚੈਨਲ ਵਾਸਤੇ ਵੀ ਦੁਆ ਕਰਨਾ ਅਤੇ ਇਜਾਜ਼ਤ ਚਾਹਾਂਗਾ ਛੁਪੇ ਰੁਸਤਮ ਦੇ ਨਾਲ ਪੰਜਾਬ ਟੀਵੀ ਮਿਸਟਰ ਜੇਦੀ ਅੱਲਾ ਹਾਫਿਜ਼।